ਸ਼ਲੋਕ ਦੀਨ ਦਰਦ ਦੁਖ ਭੰਜਨਾ ਕਟ ਕਟ 나ਥ ਅਨਾਥ ਦੀਨਾਂ ਦੇ ਦਰਦ ਤੇ ਦੁਖ ਨਾਸ ਕਰਨ ਵਾਲੇ ਹੈ ਪ੍ਰਭੂ ਤੂੰ ਹਰੇਕ ਸਰੀਰ ਵਿੱਚ ਵਿਆਪਕ ਹੈ ਸ਼ਰਨ ਤੇ ਮਾਰੀ ਆਇਓ ਨਾਨਕ ਕੇ ਪ੍ਰਭ ਸਾਥ ਇਹ ਪ੍ਰਭੂ ਗੁਰੂ ਨਾਨਕ ਦਾ ਪੱਲਾ ਫੜ ਕੇ ਮੈਂ ਤੇਰੀ ਸ਼ਰਨ ਆਇਆ ਹਾਂ ਅਸ਼ਟਪਦੀ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਜਿੱਥੇ ਮਾਂ ਪਿਓ ਪੁੱਤਰ ਮਿੱਤਰ ਭਰਾ ਕੋਈ ਸਾਥੀ ਨਹੀਂ ਬਣਦਾ ਮਨ ਊਹਾ ਨਾਮ ਤੇਰੇ ਸੰਗ ਸਹਾਈ ਉਥੇ ਹੀ ਮਨ ਪ੍ਰਭੂ ਦਾ ਨਾਮ ਤੇਰੇ ਨਾਲ ਸਹਾਇਤਾ ਕਰਨ ਵਾਲਾ ਹੈ ਜਹ ਮਹਾ ਭਿਆਨ ਦੂਤ ਜਮਦਲੈ ਜਿੱਥੇ ਵੱਡੇ ਡਰਾਉਣੇ ਜਮਦੂਤਾਂ ਦਾ ਦਲ ਹੈ ਤਹ ਕੇਵਲ ਨਾਮ ਸੰਗ ਤੇ ਰਹਿ ਚੱਲੈ ਉਥੇ ਤੇਰੇ ਨਾਲ ਸਿਰਫ ਪ੍ਰਭੂ ਦਾ ਨਾਮ ਹੀ ਜਾਣਦਾ ਹੈ ਜਹ ਮੁਸ਼ਕਲ ਹੋਵੇ ਅਤ ਭਾਰੀ ਜਿੱਥੇ ਬੜੀ ਭਾਰੀ ਮੁਸ਼ਕਲ ਹੁੰਦੀ ਹੈ ਹਰ ਕੋ ਨਾਮ ਖਿਨ ਮਾਹੇ ਉਧਾਰੀ ਉਥੇ ਪ੍ਰਭੂ ਦਾ ਨਾਮ ਅੱਖ ਦੇ ਫੂਰ ਵਿੱਚ ਬਚਾ ਲੈਂਦਾ ਹੈ ਅਨਕ ਪੁਨਹਾਚਰਨ ਕਰਤ ਨਹੀਂ ਤਰੈ ਅਨੇਕਾਂ ਧਰਮਕ ਰਸਮ ਕਰਕੇ ਵੀ ਮਨੁੱਖ ਪਾਪਾਂ ਤੋਂ ਨਹੀਂ ਬਚਦਾ ਹਰ ਕੋ ਨਾਮ ਕੋਟ ਪਾਪ ਪਰਹਰੈ ਪ੍ਰਭੂ ਦਾ ਨਾਮ ਕਰੋੜਾਂ ਪਾਪਾਂ ਦਾ ਨਾਸ਼ ਕਰ ਦਿੰਦਾ ਹੈ ਗੁਰਮਖ ਨਾਮ ਜਪੋ ਮਨ ਮੇਰੀ ਹੀ ਮੇਰੇ ਮਨ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਜਪ ਨਾਨਕ ਪਾਉ ਸੁਖ ਗਨੇਰੇ ਏ ਨਾਨਕ ਨਾਮ ਦੀ ਬਰਕਤ ਨਾਲ ਬੜੇ ਸੁਖ ਪਾਵੇਗਾ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ ਸਾਰੀ ਦੁਨੀਆ ਦਾ ਰਾਜਾ ਜੇਕਰ ਮਨੁੱਖ ਹੋ ਜਾਵੇ ਤਾਂ ਵੀ ਦੁਖੀ ਰਹਿੰਦਾ ਹੈ ਹਰ ਕਾ ਨਾਮ ਜਪਤ ਹੋਏ ਸੁਖੀਆ ਪਰ ਪ੍ਰਭੂ ਦਾ ਨਾਮ ਜਪਿਆ ਸੁਖੀ ਹੋ ਜਾਂਦਾ ਹੈ ਲਾਖ ਕਰੋੜੀ ਬੰਦ ਨਾ ਪਰੈ ਕਿਉਂਕਿ ਲੱਖਾਂ ਕਰੋੜਾ ਰੁਪਏ ਕਮਾਕੇ ਵੀ ਮਾਇਆ ਦੀ ਤ੍ਰਹਿ ਜੜੀ ਹੈ ਉਹ ਰੋਕ ਨਹੀਂ ਪੈਂਦੀ ਹਰ ਕਾ ਨਾਮ ਜਪਤ ਨਿਸਤਰੈ ਇਸ ਮਾਇਆ ਕਾਂਗ ਤੋਂ ਪ੍ਰਭੂ ਦਾ ਨਾਮ ਜਪ ਕੇ ਮਨੁੱਖ ਪਾਰ ਲੰਘ ਜਾਂਦਾ ਹੈ ਅਨੇਕ ਮਾਇਆ ਰੰਗ ਤਿਖ ਨਾ 부ਝਾਵੈ ਮਾਇਆ ਦੀਆਂ ਬੇਅੰਤ ਮੌਜਾਂ ਹੁੰਦਿਆਂ ਵੀ ਮਾਇਆ ਦੀ ਤ੍ਰੇ ਨਹੀਂ 부ਝਦੀ ਹਰ ਕਾ ਨਾਮ ਜਪਤ ਆਘਾਵੈ ਪਰ ਪ੍ਰਭੂ ਦਾ ਨਾਮ ਜਪਿਆ ਮਨੁੱਖ ਮਾਇਆ ਵੱਲੋਂ ਰੱਜ ਜਾਂਦਾ ਹੈ ਜਹ ਮਾਰਗ ਇਹ ਜਾਤ ਇਕੱਲਾ ਜਿਨੀ ਰਾਹੀ ਇਹ ਜੀਵ ਇਕੱਲਾ ਜਾਂਦਾ ਹੈ ਭਾਵ ਜ਼ਿੰਦਗੀ ਦੇ ਜਿਨ੍ਹਾਂ ਝੰਬੇਲਿਆਂ ਵਿੱਚ ਇਹ ਚਿੰਤਤ ਜੀਵ ਵੀ ਕੋਈ ਸਹਾਇਤਾ ਨਹੀਂ ਕਰਦਾ ਤੈ ਹਰ ਨਾਮ ਸੰਗ ਹੋਤ ਸੁਹੇਲਾ ਉਥੇ ਪ੍ਰਭੂ ਦਾ ਨਾਮ ਇਸ ਦੇ ਨਾਲ ਸੁਖ ਦੇਣ ਵਾਲਾ ਹੁੰਦਾ ਹੈ ਐਸਾ ਨਾਮ ਮਨ ਸਦਾ ਧਿਆਈਏ ਹੀ ਮਨ ਐਸਾ ਸੁਹੇਲਾ ਨਾਮ ਸਦਾ ਸਿਮਰਿਏ ਨਾਨਕ ਗੁਰਮੁਖ ਪਰਮਗਤ ਪਾਈਐ ਹੀ ਨਾਨਕ ਗੁਰੂ ਦੇ ਰੰਗ ਨਾਮ ਜਪਿਆ ਉੱਚਾ ਦਰਜਾ ਮਿਲਦਾ ਹੈ ਛੂਟਤ ਨਹੀਂ ਕੋਟ ਲਖ ਬਾਹੀ ਲੱਖਾਂ ਕਰੋੜਾਂ ਭਰਾਵਾਂ ਦੇ ਹੁੰਦਿਆਂ ਮਨੁੱਖ ਜਿਸ ਦੀਨ ਅਵਸਥਾ ਤੋਂ ਖਲਾਸੀ ਨਹੀਂ ਪਾ ਸਕਦਾ ਨਾਮ ਜਪਤ ਤਹ ਪਾਰ ਪਰਾਈ ਉਥੋਂ ਪ੍ਰਭੂ ਦਾ ਨਾਮ ਜਪਿਆ ਜੀਵ ਪਾਰ ਲੰਘ ਜਾਂਦੇ ਹਨ ਅਨਕ ਬਿਗਨ ਜਹ ਆਏ ਸੰਘਾਰੇ ਜਿੱਥੇ ਅਨੇਕਾ ਔਕੜਾਂ ਦਬਾਉਂਦੀਆਂ ਹਨ ਹਰ ਕਾ ਨਾਮ ਤਤਕਾਲ ਉਧਾਰੈ ਉਥੇ ਪ੍ਰਭੂ ਦਾ ਨਾਮ ਤੁਰੰਤ ਬਚਾ ਲੈਂਦਾ ਹੈ ਅਨਕ ਜੋਨ ਜਨਮੇ ਮਰ ਜਾਮ ਅਨੇਕਾਂ ਜੂਨਾ ਵਿੱਚ ਜਮਦਾ ਹੈ ਮਰਦਾ ਹੈ ਫਿਰ ਜਮਦਾ ਹੈ ਇਸੇ ਤਰ੍ਹਾਂ ਜਨਮ ਮਰਨ ਦੀ ਗੀੜ ਵਿੱਚ ਪਿਆ ਰੰਦਾ ਹੈ ਨਾਮ ਜਪਤ ਪਾਵੈ ਬਿਸ਼ਰਾਮ ਨਾਮ ਜਪਿਆ ਪ੍ਰਭੂ ਚਰਨਾ ਵਿੱਚ ਟਿਕ ਜਾਂਦਾ ਹੈ ਹੋ ਮੈਲਾ ਮਲ ਕਬੂ ਨਾ ਧੋਵੈ ਹੋ ਮੇ ਨਾਲ ਗੰਦਾ ਹੋਇਆ ਜੀਵ ਕਦੇ ਇਹ ਮੈਲ ਧੁੰਦਾ ਨਹੀਂ ਹਰ ਕਾ ਨਾਮ ਕੋਟ ਪਾਪ ਖੋਵੈ ਪਰ ਪ੍ਰਭੂ ਦਾ ਨਾਮ ਕ੍ਰੂੜਾ ਪਾਪ ਨਾਸ਼ ਕਰ ਦਿੰਦਾ ਹੈ ਐਸਾ ਨਾਮ ਜੱਪੂ ਮਨ ਰੰਗ ਏ ਮਨ ਪ੍ਰਭੂ ਦਾ ਅਜੀਹਾ ਨਾਮ ਪਿਆਰ ਨਾਲ ਜੱਪ ਨਾਨਕ ਬਾਈਐ ਸਾਧ ਕੈ ਸੰਗ ਏ ਨਾਨਕ ਪ੍ਰਭੂ ਦਾ ਨਾਮ ਗੁਰਮਖਾਂ ਦੀ ਸੰਗਤ ਵਿੱਚ ਮਿਲਦਾ ਹੈ ਜਿਹੇ ਮਾਰਗ ਕੀ ਗਨੀ ਜਾਏ ਨਾ ਕੋਸਾ ਜਿਸ ਜ਼ਿੰਦਗੀ ਰੂਪੀ ਪੈਂਡੇ ਦੇ ਕੋ ਗਿਣੇ ਨਹੀਂ ਜਾ ਸਕਦੇ ਹਰ ਕਾ ਨਾਮ ਊਹਾ ਸੰਗ ਤੋਸਾ ਉਥੇ ਭਾਵ ਲੰਬੇਰੇ ਸਫਰ ਚ ਪ੍ਰਭੂ ਦਾ ਨਾਮ ਜੀਬ ਦੇ ਨਾਲ ਰਾ ਦੀ ਰਾਸ ਪੁੰਜੀ ਹੈ ਜਹ ਪੈਂਡੇ ਮਹਾ ਅੰਧ ਗੁਬਾਰਾ ਜਿਸ ਜ਼ਿੰਦਗੀ ਰੂਪ ਰਾ ਵਿੱਚ ਵਿਕਾਰਾਂ ਦਾ ਬੜਾ ਘੁੱਪ ਹਨੇਰਾ ਹੈ ਹਰ ਕਾ ਨਾਮ ਸੰਗ ਉਜਿਆਰਾ ਉਜਿਆਰਾ ਦਾ ਮਤਲਬ ਹੁੰਦਾ ਚਾਨਣ ਉਥੇ ਪ੍ਰਭੂ ਦਾ ਨਾਮ ਜੀਬ ਦੇ ਨਾਲ ਚਾਨਣ ਹੈ ਜਹਾਂ ਪੰਥ ਤੇਰਾ ਕੋ ਨਾ ਸਿਝਾਨੂੰ ਜਿਸ ਰਸਤੇ ਵਿੱਚ হে ਜੀਵ ਤੇਰਾ ਕੋਈ ਅਸਲੀ ਮਹਿਰਮ ਨਹੀਂ ਹੈ ਹਰ ਦਾ ਨਾਮ ਤਹ ਨਾਲ ਪਛਾਨੂ ਉਥੇ ਪ੍ਰਭੂ ਦਾ ਨਾਮ ਤੇਰੇ ਨਾਲ ਸੱਚਾ ਸਾਥੀ ਹੈ ਜਹ ਮਹਾ ਭਿਆਨ ਤਪਤ ਬਉ ਕਾਮ ਜਿੱਥੇ ਜ਼ਿੰਦਗੀ ਦੇ ਸਫ਼ਰ ਵਿੱਚ ਵਿਕਾਰਾਂ ਦੀ ਬੜੀ ਭਿਆਨਕ ਤਪਸ਼ ਤੇ ਗਰਮੀ ਹੈ ਤਹਿ ਹਰ ਕੈ ਨਾਮ ਕੀ ਤੁਮ ਉਪਰ ਸ਼ਾਮ ਉਥੇ ਪ੍ਰਭੂ ਦਾ ਨਾਮ ਹੈ ਜੀਵ ਤੇਰੇ ਉੱਤੇ ਛਾਂ ਹੈ ਜਹਾਂ ਤਿਰਖਾ ਮਨ ਤੁਝ ਆਕਰਖੈ ਹੇ ਜੀਵ ਜਿੱਥੇ ਮਾਇਆ ਦੀ ਤ੍ਰਹਿ ਤੈਨੂੰ ਸਦਾ ਖਿੱਚ ਪਾਉਂਦੀ ਹੈ ਤਹਿ ਨਾਨਕ ਹਰ ਹਰ ਅੰਮ੍ਰਿਤ ਵਰਖੈ ਇਹ ਨਾਨਕ ਪ੍ਰਭੂ ਦੇ ਨਾਮ ਦੀ ਵਰਖਾ ਹੁੰਦੀ ਹੈ ਜੋ ਤਪਸ਼ ਨੂੰ 부ਝਾ ਦਿੰਦੀ ਹੈ ਭਗਤ ਜਨਾ ਕੀ ਬਰਤਨ ਨਾਮ ਪ੍ਰਭੂ ਨਾਮ ਭਗਤਾਂ ਦਾ ਹੱਥ ਠੋਕਾ ਹੈ ਸੰਤ ਜਨਾ ਕੈ ਮਨ ਬਿਸ਼ਰਾਮ ਪਰ ਭਗਤਾਂ ਦੇ ਮਨ ਵਿੱਚ ਇਹ ਟਿਕਿਆ ਰਹਿੰਦਾ ਹੈ ਹਰ ਕਾ ਨਾਮ ਦਾਸ ਕੀ ਓਟ ਪ੍ਰਭੂ ਦਾ ਨਾਮ ਭਗਤਾਂ ਦਾ ਆਸਰਾ ਹੈ ਹਰ ਕੈ ਨਾਮ ਉਦਰੈ ਜਨ ਕੋਟ ਪ੍ਰਭੂ ਨਾਮ ਦੀ ਇਰਾਹੀ ਕਰੋੜਾ ਬੰਦੇ ਬਿਕਾਰਾਂ ਤੋਂ ਬਚ ਜਾਂਦੇ ਹਨ ਹਰ ਜਸ ਕਰਤ ਸੰਤ ਦਿਨ ਰਾਤ ਭਗਤ ਜਨ ਦਿਨ ਰਾਤ ਪ੍ਰਭੂ ਦੀ ਵਡਿਆਈ ਕਰਦੇ ਹਨ ਜਸ ਕਰਦੇ ਹਨ ਹਰ ਹਰ ਔਖਦ ਸਾਧਕ ਮਾਤ ਔਖਦ ਦਾ ਮਤਲਬ ਹੁੰਦਾ ਦਵਾਈ ਪ੍ਰਭੂ ਨਾਮ ਰੂਪੀ ਦਵਾਈ ਇਕੱਠੀ ਕਰਦੇ ਹਨ ਜਿਸ ਨਾਲ ਹਉਮੈ ਦੂਰ ਹੁੰਦੀ ਹੈ ਹਰ ਜਨ ਕੈ ਹਰ ਨਾਮ ਨਿਧਾਨ ਭਗਤਾਂ ਦੇ ਪਾਸ ਪ੍ਰਭੂ ਦਾ ਨਾਮ ਹੀ ਖਜ਼ਾਨਾ ਹੈ ਨਿਧਾਨ ਦਾ ਮਤਲਬ ਖਜ਼ਾਨਾ ਪਾਰ ਬਰਮ ਜਨ ਕੀਨੋ ਦਾਨ ਪ੍ਰਭੂ ਦੇ ਨਾਮ ਦੀ ਬਖਸ਼ਿਸ਼ ਆਪਣੇ ਸੇਵਕਾਂ ਤੇ ਆਪ ਕੀਤੀ ਹੈ ਮਨ ਤਨ ਰੰਗ ਰਤੇ ਰੰਗ ਏਕੈ ਭਗਤ ਜਨ ਮਨੁ ਤਨੁ ਇਕ ਪ੍ਰਭੂ ਦੇ ਪਿਆਰ ਵਿੱਚ ਰੰਗੇ ਰਹਿੰਦੇ ਹਨ ਨਾਨਕ ਜਨਕੈ ਬਿਰਤ ਬਵਿਕੈ ਇਹ ਨਾਨਕ ਭਗਤਾਂ ਦੇ ਅੰਦਰ ਚੰਗੀ ਮੰਦੇ ਦੀ ਪਰਖ ਕਰਨ ਵਾਲਾ ਸੁਭਾਅ ਬਣ ਜਾਂਦਾ ਹੈ ਬਵਿਕੈ ਦਾ ਮਤਲਬ ਹੁੰਦਾ ਚੰਗੀ ਮੰਦੇ ਦੀ ਪਰਖ ਕਰਨ ਦੀ ਸੋਝੀ ਹਰ ਕਾ ਨਾਮ ਜਨਕੋ ਮੁਕਤ ਜੁਗਤ ਭਗਤ ਵਸਤੇ ਪ੍ਰਭੂ ਦਾ ਨਾਮ ਹੀ ਮਾਇਆ ਦੇ ਬੰਧਨਾਂ ਤੋਂ ਛੁਟਕਾਰੇ ਦਾ ਵਸੀਲਾ ਹੈ ਹਰ ਕਾ ਨਾਮ ਜਨਕੋ ਤ੍ਰਿਪਤ ਭੁਗਤ ਕਿਉਂਕਿ ਪ੍ਰਭੂ ਦੇ ਨਾਮ ਦੇ ਰਾਹੀ ਭਗਤ ਮਾਇਆ ਦੇ ਭੋਗਾਂ ਵੱਲੋਂ ਰੱਜ ਜਾਂਦਾ ਹੈ ਹਰ ਕਾ ਨਾਮ ਜਨਕਾ ਰੂਪ ਰੰਗ ਪ੍ਰਭੂ ਦਾ ਨਾਮ ਭਗਤ ਦਾ ਸੋਹਜ ਸੁਖਪਨ ਹੈ ਹਰ ਨਾਮ ਜਪਤ ਕਬ ਪਰੈ ਨਾ ਭੰਗ ਪ੍ਰਭੂ ਦਾ ਨਾਮ ਜਪਦਿਆਂ ਭਗਤ ਦੇ ਰਾਹ ਵਿੱਚ ਕਦੇ ਕੋਈ ਔਕੜ ਨਹੀਂ ਆਉਂਦੀ ਹਰ ਕਾ ਨਾਮ ਜਨ ਕੀ ਵਡਿਆਈ ਪ੍ਰਭੂ ਦਾ ਨਾਮ ਹੀ ਭਗਤ ਦੀ ਪਤ ਇੱਜ਼ਤ ਹੈ ਵਡਿਆਈ ਹੈ ਹਰ ਕੈ ਨਾਮ ਜਨ ਸ਼ੋਭਾ ਪਾਈ ਕਿਉਂਕਿ ਪ੍ਰਭੂ ਦੇ ਨਾਮ ਦੇ ਰਾਹੀ ਹੀ ਭਗਤਾਂ ਦੇ ਜਗਤ ਵਿੱਚ ਨਾਮ ਜਪਣਾ ਪਾਇਆ ਹੈ ਹਰ ਕਾ ਨਾਮ ਜਨ ਕੋ ਭੋਗ ਜੋਗ ਤਿਆਗੀ ਦਾ ਜੋਗ ਸਾਧਨ ਤੇ ਗ੍ਰਸਤੀ ਦਾ ਮਾਇਆ ਦਾ ਭੋਗ ਭਗਤ ਜਨ ਵਾਸਤੇ ਪ੍ਰਭੂ ਦਾ ਨਾਮ ਹੀ ਹੈ ਹਰ ਨਾਮ ਜਪਤ ਕਛ ਨਾਹੀ ਬਿਯੋਗ ਪ੍ਰਭੂ ਦਾ ਨਾਮ ਜਪਤਦਿਆਂ ਉਸ ਨੂੰ ਕੋਈ ਦੁੱਖ ਕਲੇਸ਼ ਨਹੀਂ ਹੁੰਦਾ ਜਨ ਰਤਾ ਹਰ ਨਾਮ ਕੀ ਸੇਵਾ ਪ੍ਰਭੂ ਦਾ ਭਗਤ ਸਦਾ ਪ੍ਰਭੂ ਦੇ ਨਾਮ ਦੀ ਸੇਵਾ ਸਿਮਰਨ ਵਿੱਚ ਮਸਤ ਰਹਿੰਦਾ ਹੈ ਨਾਨਕ ਪੂਜੈ ਹਰ ਹਰ ਦੇਵਾ ਹੀ ਨਾਨਕ ਭਗਤ ਸਦਾ ਪ੍ਰਭੂ ਦੇਵ ਨੂੰ ਪੂਜਦਾ ਹੈ ਹਰ ਹਰ ਜਨਕੈ ਮਾਲਕ ਜੀਨਾ ਪ੍ਰਭੂ ਦਾ ਨਾਮ ਭਗਤ ਦੇ ਵਾਸਤੇ ਮਾਲ ਧਨ ਹੈ ਹਰ ਧਨ ਜਨ ਕੋ ਆਪ ਪ੍ਰਭ ਦੀਨਾ ਇਹ ਨਾਮ ਰੂਪੀ ਧਨ ਪ੍ਰਭੂ ਨੇ ਆਪ ਆਪਣੇ ਭਗਤ ਨੂੰ ਦਿੱਤਾ ਹੈ ਹਰ ਹਰ ਜਨ ਕੈ ਊਠ ਸਤਾਣੀ ਭਗਤ ਵਾਸਤੇ ਪ੍ਰਭੂ ਦਾ ਨਾਮ ਹੀ ਤਾਕਤ ਤਕੜਾ ਆਸਰਾ ਹੈ ਊਠ ਦਾ ਮਤਲਬ ਆਸਰਾ ਹਰ ਪ੍ਰਤਾਪ ਜਨ ਅਬਰ ਨਾ ਜਾਣੀ ਭਗਤਾਂ ਨੇ ਪ੍ਰਭੂ ਦੇ ਪ੍ਰਤਾਪ ਨਾਲ ਕਿਸੇ ਹੋਰ ਆਸਰੇ ਨੂੰ ਨਹੀਂ ਧੱਕਿਆ ਪੂਤ ਪੂਤ ਜਨ ਹਰ ਰਸ ਰਾਤੇ ਭਗਤ ਜਨ ਪ੍ਰਭੂ ਨਾਮ ਰਸ ਵਿੱਚ ਪੂਰੇ ਤੌਰ ਤੇ ਭਿੱਜੇ ਰਹਿੰਦੇ ਹਨ ਸੁੰਨ ਸਮਾਦ ਨਾਮ ਰਸ ਮਾਤੇ ਨਾਮ ਰਸ ਦੇ ਮਤੇ ਹੋਏ ਮਨ ਦਾ ਉਹ ਟਿਕਾਉ ਮੰਨਦੇ ਹਨ ਜਿੱਥੇ ਕੋਈ ਫੁਰਨਾ ਨਹੀਂ ਹੁੰਦਾ ਅੱਠ ਪਹਿਰ ਜਨ ਹਰ ਹਰ ਜਾਪੈ ਪ੍ਰਭੂ ਦਾ ਭਗਤ ਅੱਠੇ ਪਹਿਰ ਪ੍ਰਭੂ ਨੂੰ ਜਪਦਾ ਹੈ ਹਰ ਕਾ ਭਗਤ ਪ੍ਰਗਟ ਨਹੀਂ ਛਪੈ ਭਗਤ ਉੱਗਾ ਹੋ ਜਾਂਦਾ ਹੈ ਤੇ ਉਹ ਲੁਕਿਆ ਨਹੀਂ ਰਹਿੰਦਾ ਜਗਤ ਵਿੱਚ ਹਰ ਕੀ ਭਗਤ ਮੁਕਤ ਬਹੁ ਕਰੈ ਪ੍ਰਭੂ ਦੀ ਭਗਤੀ ਬੇਅੰਤ ਜੀਵਾਂ ਨੂੰ ਵਿਕਾਰਾਂ ਤੋਂ ਖਲਾਸੀ ਦਿਵਾਉਂਦੀ ਹੈ ਨਾਨਕ ਜਨ ਸੰਗ ਕੀਤੇ ਤਰੈ ਏ ਨਾਨਕ ਭਗਤ ਦੀ ਸੰਗਤ ਵਿੱਚ ਕਈ ਹੋਰ ਤਰ ਜਾਂਦੇ ਹਨ ਪਾਰ ਜਾਤ ਏ ਹਰ ਕੋ ਨਾਮ ਪ੍ਰਭੂ ਦਾ ਨਾਮ ਪਾਰ ਜਤ ਰੁੱਖ ਤੇ ਬਰਾਬਰ ਹੈ ਕਾਮ ਧੇਨ ਹਰ ਹਰ ਗੁਣ ਗਾਮ ਪ੍ਰਭੂ ਦੇ ਗੁਣ ਗੋਣੇ ਹੀ ਇੱਛਾ ਪੂਰਖ ਕਾਮ ਧੀਨ ਗਉ ਹੈ ਸਭ ਤੇ ਉੱਤਮ ਹਰ ਕੀ ਕਥਾ ਪ੍ਰਭੂ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਹੋਰ ਸਭ ਗੱਲਾਂ ਤੋਂ ਚੰਗੀਆਂ ਹਨ ਨਾਮ ਸੁਣਤ ਦਰਦ ਦੁੱਖ ਲਥਾ ਕਿਉਂਕਿ ਪ੍ਰਭੂ ਦਾ ਨਾਮ ਸੁਣਿਆ ਸਾਰੇ ਦੁੱਖ ਦਰਦ ਲੈ ਜਾਂਦੇ ਹਨ ਨਾਮ ਕੀ ਮਹਿਮਾ ਸੰਤ ਰਿੱਧ ਬਸੈ ਪ੍ਰਭੂ ਦੇ ਨਾਮ ਦੀ ਵਡਿਆਈ ਸੰਤਾਂ ਦੇ ਹਿਰਦੇ ਵਿੱਚ ਵਸਦੀ ਹੈ ਸੰਤ ਪਰਤਾਪ ਦੁਰਤ ਸਭ ਨਸੈ ਸੰਤਾਂ ਦੇ ਪ੍ਰਤਾਪ ਨਾਲ ਸਾਰਾ ਪਾਪ ਦੂਰ ਹੋ ਜਾਂਦਾ ਹੈ ਸੰਤ ਕਾ ਸੰਗ ਵੱਡੇ ਭਾਗੀ ਪਾਈਐ ਵੱਡੇ ਭਾਗਾਂ ਨਾਲ ਸੰਤਾਂ ਦੀ ਸੰਗਤ ਮਿਲਦੀ ਹੈ ਸੰਤ ਕੀ ਸੇਵਾ ਨਾਮ ਧਿਆਈਐ ਸੰਤਾਂ ਦੀ ਸੇਵਾ ਕੀਤਿਆਂ ਪ੍ਰਭੂ ਦਾ ਨਾਮ ਸਿਮਰਿਦਾ ਹੈ ਨਾਮ ਤੁਲ ਕਛ ਅਬਰ ਨਾ ਹੋਇ ਪ੍ਰਭੂ ਨਾਮ ਦੇ ਬਰਾਬਰ ਹੋਰ ਕੋਈ ਪਦਾਰਥ ਨਹੀਂ ਹੈ ਗੁਰਮਖ ਨਾਨਕ ਗੁਰਮਖ ਨਾਮ ਪਾਵੈ ਜਨ ਕੋਇ ਏ ਨਾਨਕ ਗੁਰੂ ਦੇ ਸਨਮੁਖ ਹੋ ਕੇ ਕੋਈ ਵਿਰਲਾ ਮਨੁੱਖ ਨਾਮ ਦੀ ਦਾਤ ਲੱਭਦਾ ਹੈ